अस्सलामु अलैकुम व्यूवर्स, उम्मीद है आप सब खैर आफ़ियत से होंगे। मैं हूँ जिनैर अशरफ। और प्यारे दोस्तों, बेसिकली मैं ये वीडियो आपके लिए इन्फॉर्मेटिव समझ लें, स्टूडेंट्स जो बंदा स्टूडेंट होता है ना उसके लिए समझ लें कि आप पार्ट टाइम जॉब मिल के करना चाहते हैं ना, तो भाई जॉब छोड़े आप अपना एक बिज़नेस भी कर सकते हैं। अब बिज़नेस ये है कि क्योंकि अपनी फील्ड गोट्स के रिलेटेड है, बकरियों के रिलेटेड है, उनसे मुतल्लिक है, तो मैं आपको बकरियों का बिज़नेस ही बता सकता हूँ सही तरीके से। तो मेरे पास ना एक छोटा भाई मौजूद है, इनका नेम वगैरह भी पूछेंगे। ये बेसिकली स्टूडेंट भी हैं और साथ में इन्होंने अपनी 10 या 12 इतनी बकरियां भी रखी हुई हैं। तो उसी सिलसिले में मैंने कहा यार चलो, जो स्टूडेंट बंदा ना उनके लिए भी एक वीडियो बननी चाहिए कि उनको पता चलना चाहिए कि आप अपना एक बिज़नेस, अभी जैसे देखना इनकी 10 बकरियां, आगे जैसे जैसे मेहनत करेंगे तो कितनी ज़्यादा कर सकते हैं और कितना अच्छा कमा सकते हैं। तो ये इनसे पूछेंगे इंशाल्लाह कि आप कितना कमाते हैं टोटल इस वीडियो में। तो अस्सलाम वालेकुम प्यारे भाई। वालेकुम सलाम। की नाम भाई अपना? जी मेरा नाम फैजान अली जी। फैजान अली। फैजान भाई, तुसी स्टूडेंट जे पढ़ रहे जे? हां जी। केडी क्लास जे? जी एफए कर रहे, सेकंड ईयर। सेकंड ईयर माशाल्लाह, एफए कर रहे। अच्छा फैजान साहब, बकरियां मीन के तुसी मैं दसया वीडियो तो पहले कि तुसी बकरियां भी रखी हुई हैं, तो यार एक स्टूडेंट बंदा जेड़ा हुंदा वा वो बकरियां नु ते पढ़ाई नु किंज इकट्ठा लेके तुरदा, बहुत मुश्किल काम है, ठीक है ना? तो तुसी सर मैनू दसो कि तुसी अपने दिन का की शड्यूल, की तुहाडा सिस्टम हुंदा, किंज तुसी मीन के अपने दिन नु ते अपनी पढ़ाई नु ते अपनी बकरियां वाले काम नु किंज तुसी ना मीन के बराबर रखदे जी, किंज दोवां नु लैके तुरदे जी? हुण दसो तुसी सुबह टाइम उठे, नमाज पढ़ी, उस तो बाद की करदे? स्कूल भी जाना हुंदा, मैनू थोड़ी बहुत डिटेल दो। बकरियां तुहाडे कोल किन्नियां पहले दसो? बकरियां हैगियां जी 12 बकरियां हैगियां ने। 12 ते जी सुबह सुबह जो नमाज पढ़ के ते आ जाईदा अपने वाड़े च। हाँ जी हाँ जी। ते पठे आपा रखे ने कोई दुआड़ा के बीजिया होया। अच्छा ठीक है, बरसेम दे समझ लो। बरसेम बरसेम दे, ठीक है। ते ओ आपा सुबह सुबह नमाज पढ़ के आके वाड़ लई देने इधर बाहर। हाँ जी। ते फिर बकरियां नु पा दई देने, ठीक है। सुबह सुबह फिर बकरियां नु पा के ते फिर स्कूल चले जाईदा। अच्छा। फिर 2 बजे आईदा स्कूलों। हाँ जी। ते फिर उदो फिर रोटी पानी खा के। हाँ जी। फिर बकरियां नु बाहर चराई दे ले आईदा। अच्छा, स्कूलों तुसी आए 2 बजे दे कोल? हाँ जी। ठीक है। सेकंड ईयर जो तुसी पढ़ रहे, ते ए सेकंड ईयर वाला बंदा यार स्कूल हुंदा कि कॉलेज जांदा है? ए कॉलेज ही जांदा जी। हां जी, ते तुसी स्कूल कह रहे? ओ वैसे फिर आदत पई है जी। अच्छा, आदत पई हुई, ठीक है। अच्छा प्यारे भाई, बकरियां तुसी माशाल्लाह दसिया सुबह टाइम उठे, नमाज पढ़ी, उन्होंने पट्ठे पाए, वड के, ठीक है। जेड़ी जमीन तुसी गल कीती है, वो जमीन तुसी ठेके ते लई है या कि ताड़ी अपनी है? ओ जी ठेके ते लई। ठेके ते लई, ठीक हो गया। अच्छा, ਤੁਸੀਂ ਪੱਠੇ ਵੱਢ ਕੇ ਬੱਕਰੀਆਂ ਨੂੰ ਪਾਤੇ, ਹੁਣ ਬਰਸੇਮ ਪਾਉਂਦੇ ਜੇ? ਹਾਂਜੀ। ਠੀਕ ਹੈ। ਸਾਰਾ ਦਿਨ ਸਟੱਡੀ ਕੀਤੀ, ਸਟੱਡੀ ਕਰਨ ਤੋਂ ਬਾਅਦ 2 ਵਜੇ ਘਰ ਆਏ, ਉਸ ਤੋਂ ਬਾਅਦ ਤੁਸੀਂ ਕਹਿ ਰਹੇ ਕਿ 4 ਵਜੇ ਤੱਕ ਤੁਸੀਂ ਰੈਸਟ ਕੀਤੀ, ਠੀਕ ਹੈ। 4 ਵਜੇ ਤੋਂ ਉਸ ਤੋਂ ਬਾਅਦ ਬੱਕਰੀਆਂ ਤੁਸੀਂ ਕਿੰਨੀ ਦੇਰ ਚਾਰਦੇ ਜੇ? ਬੱਕਰੀਆਂ ਜੀ ਮਗਰ ਦੀਆਂ ਜਾਨਾਂ ਵੇਲੇ ਚਾਰੀਆਂ ਜੀ। ਫਿਰ ਘਰ ਲੈਣ ਦੇ? ਫਿਰ ਘਰ ਲੈ ਜੀ। ਠੀਕ ਹੈ। ਅੱਛਾ ਯਾਰ, ਦਿਨ ਦਾ ਤਕਰੀਬਨ 2 ਘੰਟੇ ਜਾਂ 3 ਘੰਟੇ ਤੁਸੀਂ ਬੱਕਰੀਆਂ ਬਾਹਰ ਚਾਰਦੇ ਲਿਆ ਕੇ, ਠੀਕ ਹੈ। ਅਤੇ ਇਹਦੇ ਨਾਲ ਬੱਕਰੀਆਂ ਫੁੱਲ ਰੱਜ ਜਾਂਦੀਆਂ ਜਾਂ ਹੋਰ ਵੀ ਕੋਈ ਖੁਰਾਕ ਦੇਣੀ ਪੈਂਦੀ ਉਹਨਾਂ ਨੂੰ ਇਜ਼ਾਫੀ ਕੋਈ? ਨਹੀਂ ਜੀ, ਉਹ ਸੁਬਹਾ ਦੇ ਫਿਰ ਪੱਠੇ ਹੁੰਦੇ ਨੇ, ਅੱਧੀਆਂ ਗੋਨਾ ਰੱਜ ਜਾਂਦੀਆਂ। ਹਾਂਜੀ। ਫਿਰ ਸ਼ਾਮੀ ਲਿਆ ਕੇ ਚਰਾਈ ਕਰ ਲਈਦੀ, ਬਾਬਾ ਗੁਜ਼ਾਰਾ ਹੋ ਜਾਂਦਾ, ਪੂਰੀਆਂ ਰੱਜ ਜਾਂਦੀਆਂ। ਠੀਕ ਹੈ। ਅੱਛਾ, ਹੁਣ ਘਰ ਲਿਆ ਕੇ ਤੁਸੀਂ ਉਹਨਾਂ ਨੂੰ ਕੋਈ ਦਾਣਾ ਕੋਈ ਹੋਰ ਚੀਜ਼ ਦਿੰਦੇ ਜਾਂ ਨਹੀਂ ਦਿੰਦੇ? ਦਾਣਾ ਜੀ ਸ਼ਾਮ ਟਾਈਮ ਪਾਈਦਾ। ਹਾਂਜੀ। ਤੇ ਉਹ ਇਦਾਂ ਕਿ ਗਰਮੀਆਂ ਜੋ ਸੀਜ਼ਨ ਆਉਂਦੇ ਨੇ, ਮੱਕੀਆਂ ਮੁੱਕੀਆਂ ਸੀਜ਼ਨ। ਹਾਂਜੀ। ਤੇ ਉਹ ਮੱਕੀ ਇਕੱਠੀ ਕਰ ਲਈਦੀ ਹੈ, ਤੇ ਉਹ ਮੱਕੀ ਨੂੰ ਫਿਰ ਰਗੜ ਕੇ ਰਗੜ ਕੇ ਹਾਂਜੀ ਹਾਂਜੀ ਤੇ ਉਹ ਬਣਾ ਲਈਦਾ, ਚੋਕਰ ਚੁਕਰ ਹਰ ਚੀਜ਼ ਉਹਦੇ ਵਿੱਚ ਪਾ ਕੇ, ਠੀਕ ਹੈ। ਉਹ ਫਿਰ ਸ਼ਾਮੀ ਬੱਕਰੀਆਂ ਨੂੰ ਖਵਾ ਦੇਈਦਾ, ਇੱਕ ਵੰਡਾ ਬਣ ਜਾਂਦਾ ਤੁਹਾਡਾ, ਬਣਾ ਦੇਈਦਾ, ਠੀਕ ਹੈ। ਅੱਛਾ ਛੋਟੇ ਬਾਈ ਯਾਰ, ਮਾਸ਼ਾਅੱਲਾ ਤੁਸੀਂ ਆਪਣਾ ਇੱਕ ਬਹੁਤ ਨਾ ਇੱਕ ਅੱਛਾ ਪਲਾਨ ਬਣਾਇਆ ਹੋਇਆ ਵਾ ਆਪਣੇ ਕੰਮ ਕਰਨ ਦਾ। ਤੁਹਾਨੂੰ ਤੁਹਾਡੇ ਕੋਲ ਕਿੰਨੀ 12 ਬੱਕਰੀਆਂ ਨੇ ਨਾ, ਵਿੱਚ ਦੁੱਧ ਦੇਣ ਵਾਲੀਆਂ ਬੱਕਰੀਆਂ ਕਿੰਨੀਆਂ ਨੇ? ਦੁੱਧ ਵਾਲੀਆਂ ਹੈਗੀਆਂ ਜੀ 7-8 ਕੇ ਹੈਗੀਆਂ। 7-8 ਦੁੱਧ ਵਾਲੀਆਂ, ਬਾਕੀ ਛੋਟੇ ਬੱਚੇ? ਹਾਂਜੀ ਛੋਟੇ ਬੱਚੇ। ਠੀਕ ਹੈ। ਅੱਛਾ, ਬੱਚਿਆਂ ਨੂੰ ਦੁੱਧ ਪਿਲਾ ਪਲੂ ਕੇ ਬੱਕਰੀਆਂ ਦਾ, 7 ਬੱਕਰੀਆਂ, ਕਿਹੜੀ ਨਸਲ ਦੀਆਂ ਬੱਕਰੀਆਂ ਤੁਹਾਡੇ ਕੋਲ? ਬੱਕਰੀਆਂ ਜੀ ਪਿਓਰ ਅੰਮ੍ਰਿਤਸਰੀ ਬੀਤਲ। ਬੀਤਲ ਰੱਖੀਆਂ, ਸ਼ੌਕ ਵੀ ਨਾਲ ਕਰਦੇ? ਹਾਂਜੀ। ਠੀਕ ਹੈ। ਅੱਛਾ ਜੀ, ਉਹ ਬੀਤਲ ਬੱਕਰੀਆਂ ਨੂੰ ਤੁਸੀਂ ਤੁਹਾਨੂੰ ਕਿੰਨਾ ਦੁੱਧ ਇੱਕ ਦਿਨ ਦਾ ਦੇ ਦਿੰਦੀਆਂ? ਇੱਕ ਦਿਨ ਦਾ ਦੇ ਦਿੰਦੀਆਂ ਨੇ ਜੀ 5-10 ਕਿਲੋ ਹੋ ਹੀ ਜਾਂਦਾ। 5-10 ਕਿਲੋ ਹੋ ਜਾਂਦਾ ਚਾਰੇ ਦੇ ਸਾਥ ਨਾਲ। ਮੀਨ ਕਿ ਅਗਰ ਜ਼ਿਆਦਾ ਅੱਛਾ ਚਾਰਾ ਦੋਗੇ ਫਿਰ 10 ਕਿਲੋ ਹੋ ਜਾਂਦਾ, ਨਹੀਂ ਤਾਂ 5 ਕਿਲੋ ਮੂਮਨ ਹੋ ਜਾਂਦਾ। ਠੀਕ ਹੈ। ਅਗਰ ਬੱਚਿਆਂ ਨੂੰ ਹੀ ਪਿਲਾ ਦੇ। ਠੀਕ ਠੀਕ, ਬਿਲਕੁਲ ਸਹੀ ਕਹਿ ਰਹੇ। ਅੱਛਾ ਜੀ, ਤੁਸੀਂ ਉਹ ਇੱਕ ਦਿਨ ਦਾ 5 ਕਿਲੋ ਮਿਸਾਲ ਕਮ ਸੇ ਕਮ ਦੁੱਧ ਤੇ ਤੁਹਾਡਾ 1 ਕਿਲੋ ਦੁੱਧ ਕਿੰਨੇ ਦਾ ਸੇਲ ਹੁੰਦਾ? ਕਿਲੋ ਜੀ ਅੱਜ ਕੱਲ੍ਹ ਤਾਂ ਕੋਰੋਨਾ ਵਾਇਰਸ ਦੀ ਵਜ੍ਹਾ ਤੋਂ ਤਾਂ 37-36 ਰੁਪਏ ਹੋ ਗਿਆ। ਹਾਂਜੀ ਹਾਂਜੀ। ਪਰ ਪਹਿਲਾਂ ਹੈਗਾ ਸੀ 50-55 ਰੁਪਏ। 50-55 ਰੁਪਏ। ਤੇ ਅਗਰ 50 ਦੇ ਨਾਲ ਆਪਾਂ ਹਿਸਾਬ ਲਾਈਏ ਤੇ ਤਕਰੀਬਨ ਤੁਹਾਡਾ ਜੀ 1 ਦਿਨ ਦਾ 5 ਕਿਲੋ ਦੁੱਧ ਦਾ ਕਮ ਸੇ ਕਮ ਦੀ ਗੱਲ ਕਰੀਏ ਤੇ 250 ਰੁਪਇਆ ਬਣ ਜਾਂਦਾ, ਠੀਕ ਹੈ ਨਾ? ਹਾਂਜੀ। ਤੇ ਅਗਰ 10 ਕਿਲੋ ਹੋ ਜਾਏ ਫਿਰ 500 ਰੁਪਇਆ ਬਣ ਜਾਂਦਾ, 50 ਰੁਪਏ ਦੇ ਹਿਸਾਬ ਨਾਲ।
ਤੇ ਮੀਨ ਕਿ ਤੁਹਾਡੀ 500 ਦੇ ਕੋਲ ਕੋਲ ਦਿਹਾੜੀ ਲੱਗ ਜਾਂਦੀ ਹੈ। ਹਾਂਜੀ ਲੱਗ ਜਾਂਦੀ। ਤੇ ਕਰਨਾ ਵੀ ਤੁਸੀਂ ਕੋਸ਼ਿਸ਼ ਸਿਰਫ 2 ਘੰਟੇ ਆ ਕੇ ਬੱਕਰੀਆਂ ਨੂੰ। ਹਾਂਜੀ 2 ਘੰਟੇ। ਤੇ ਇਹ ਸਟੂਡੈਂਟ ਮੀਨ ਕਿ ਤੁਸੀਂ ਸਮਝਦੇ ਕਿ ਸਟੂਡੈਂਟ ਬੰਦਾ ਬੱਕਰੀਆਂ ਪਾਲ ਸਕਦਾ ਹੈ? ਪਾਲ ਸਕਦਾ ਜੀ, ਸਟੂਡੈਂਟ ਬੰਦਾ ਹਰ ਕੰਮ ਕਰ ਸਕਦਾ ਜੀ। ਕਰ ਸਕਦਾ। ਕਿਸੇ ਦੀ ਨੌਕਰੀ ਕਰਨ ਨਾਲ ਚੰਗਾ ਆਪਣੀਆਂ ਬੱਕਰੀਆਂ ਆਪਣਾ ਬੰਦਾ ਬਿਜ਼ਨਸ ਕਰ ਲਵੇ। ਠੀਕ ਹੈ। ਅੱਛਾ ਹੁਣ ਤੁਹਾਡਾ ਮੀਨ ਕਿ ਤੁਸੀਂ ਇਹ ਪਾਲੀਆਂ ਹੋਈਆਂ, ਤੁਹਾਡਾ ਅੱਗੇ ਕੋਈ ਪਲਾਨ ਹੈਗਾ ਕਿ ਮੀਨ ਕਿ ਸਟੱਡੀ ਦੇ ਨਾਲ ਕੋਈ ਆਪਣਾ ਫਾਰਮ ਥੋੜਾ ਕੰਮ ਵੱਡਾ ਕਰਨ ਦਾ ਇਰਾਦਾ ਹੈਗਾ ਤੁਹਾਡਾ? ਹਾਂਜੀ ਵੱਡਾ ਕਰਨਾ ਹੈ ਜੀ, ਹੋਰ ਬੱਕਰੀਆਂ ਲੋਕਾਂ ਕੋਲ ਨਾ ਹੋਰ ਦਿਹਾੜੇ ਤੇ ਲੈ ਕੇ ਕੋਈ ਆਪ ਬੰਦਾ ਛੱਡ ਲਾਂਗੇ ਨਾਲ। ਠੀਕ ਹੈ ਠੀਕ ਹੈ। ਜਿਹਨੂੰ ਸ਼ਾਮੀ ਮਾੜਾ ਜਿਹਾ। ਬਿਲਕੁਲ ਸਹੀ ਕਹਿ ਰਹੇ। ਅੱਛਾ ਜੀ, ਇਹ ਜਿਹੜੀਆਂ ਹੁਣ ਬੱਕਰੀਆਂ ਮੈਂ ਤੁਹਾਡੇ ਮਗਰ ਵੇਖ ਰਿਹਾ, ਇਹ ਤੁਹਾਡੀਆਂ ਆਪਣੀਆਂ ਨੇ? ਨਹੀਂ ਜੀ, ਅਸ਼ਰਫ ਗੁੱਜਰ ਸਾਹਿਬ ਦਾ ਮਾਲ ਹੈ ਜੀ। ਹਾਂਜੀ, ਮੈਂ ਤੇ ਆ ਭਾਈ ਆਏ ਸੀ ਉਹਨਾਂ ਦਾ ਵਿਜ਼ਿਟ ਕਰਨ। ਠੀਕ ਹੈ ਠੀਕ ਹੈ। ਹਾਂਜੀ। ਅੱਛਾ ਸਰਕਾਰ, ਤੁਹਾਡੀਆਂ ਬੱਕਰੀਆਂ ਸਾਨੂੰ ਕਦੋਂ ਵੇਖਣ ਨੂੰ ਮਿਲਣਗੀਆਂ ਜੀ? ਇਨਸ਼ਾਅੱਲਾ ਥੋੜੀ ਕੁ ਦੇਰ ਬਾਅਦ ਨਾ ਕਿ ਜੰਜ ਆ ਥੋੜੇ ਦਿਨ ਸੈੱਟ ਹੁੰਦੇ ਨੇ। ਸਹੀ ਹੈ ਜੀ, ਫਿਰ ਤੁਹਾਨੂੰ ਵਿਖਾ ਦਾਂਗੇ। ਠੀਕ ਹੋ ਗਿਆ ਜੀ। ਤੇ ਹੁਣ ਤੁਸੀਂ ਜੀ ਆਪ ਵੀ ਸਟੂਡੈਂਟ, ਜਿਹੜੇ ਸਟੂਡੈਂਟ ਬੰਦੇ ਹੁਣ ਸਾਡਾ ਵੀ ਫਰਜ਼ ਕੀਤਾ ਕੋਈ ਸਟੂਡੈਂਟ ਭਰਾ ਇਹ ਵੀਡੀਓ ਵੇਖਦਾ, ਬੇਸਿਕਲੀ ਮੈਂ ਵੀ ਸਟੂਡੈਂਟ ਹਾਂ। ਤੇ ਇਹ ਮੈਨੂੰ ਵੀ ਤੁਸੀਂ ਕਾਫੀ ਅੱਛੀਆਂ ਗੱਲਾਂ ਦੱਸੀਆਂ, ਮੈਨੂੰ ਕਾਫੀ ਪਲਾਨ ਦਾ ਪਤਾ ਲੱਗਾ ਕਿ ਮੈਂ ਵੀ ਇੰਝ ਪਾਲ ਸਕਦਾ। ਹੁਣ ਜਿਹੜਾ ਸਟੂਡੈਂਟ ਬੰਦਾ ਤੁਹਾਡੀ ਵੀਡੀਓ ਦੇਖੇਗਾ, ਉਹ ਤੁਸੀਂ ਉਹਨੂੰ ਕੀ ਮੀਨ ਕੇ ਕਹਿਣਾ ਚਾਹੋਗੇ ਕਿ ਤੁਸੀਂ ਕਿਸੇ ਦੀ ਨੌਕਰੀ ਕਰ ਲਓ 5-7 ਹਜ਼ਾਰ ਰੁਪਏ ਦੀ, ਜਾਂ ਫਿਰ ਆਪਣਾ ਇੱਕ ਇੰਝ ਬਿਜ਼ਨਸ ਵੀ ਸਟਾਰਟ ਕਰ ਲਓ, ਕਿਹੜੀ ਚੀਜ਼ ਬੈਸਟ ਹੈ ਸਰ? ਨਹੀਂ ਜੀ, ਬੰਦਾ ਆਪਣਾ ਹੀ ਬਿਜ਼ਨਸ ਸਟਾਰਟ ਕਰੇ ਜਿਹਦੇ 'ਚ ਬੰਦੇ ਨੂੰ ਨਾ ਕਿਸੇ ਨੌਕਰੀ ਕਰਨੀ ਪਵੇ। ਹਾਂਜੀ, ਨਾਲੇ ਹਰ ਚੀਜ਼ ਬੰਦੇ ਨੂੰ ਆਪਣੀ ਮਰਜ਼ੀ ਨਾਲ ਕਰੇਗਾ, ਨਾ ਕਿਸੇ ਦਾ ਉੱਤੇ ਹੁਕਮ ਹੋਵੇਗਾ। ਹਾਂਜੀ ਹਾਂਜੀ, ਮਰਜ਼ੀ ਬੰਦੇ ਦੀ ਆਪਣੀ ਬਸ। ਠੀਕ ਹੈ, ਬਹੁਤ ਅੱਛੀ ਗੱਲ ਕੀਤੀ ਪਿਆਰੇ ਬਾਈ। ਅੱਛਾ ਪਿਆਰੇ ਬਾਈ, ਆ ਬੱਕਰੀਆਂ ਤੁਹਾਡੇ ਕੋਲ ਮਾਸ਼ਾਅੱਲਾ 10-12 ਹੋ ਗਈਆਂ। ਹਾਂਜੀ, ਇਹ 10-12 ਕਿੱਦਾਂ ਹੋ ਗਈਆਂ, ਕਿੰਜ ਹੋ ਗਈਆਂ, ਤੁਸੀਂ ਇਹ ਬੱਕਰੀਆਂ ਲਈਆਂ ਕਿੱਥੋਂ? ਮੀਨ ਕਿ ਬੰਦੇ ਕੋਲ ਪੈਸਾ ਵੀ ਤਾਂ ਹੋਣਾ ਚਾਹੀਦਾ, ਸਟੂਡੈਂਟ ਬੰਦਾ ਵੀਡੀਓ ਦੇਖੇਗਾ ਉਹ ਕਹੇਗਾ ਯਾਰ ਮੇਰੇ ਕੋਲ ਪੈਸਾ ਵੀ ਤਾਂ ਹੋਏਗਾ ਤਾਂ ਮੈਂ ਬੱਕਰੀਆਂ ਲਵਾਂਗਾ। ਤੁਸੀਂ ਦਿਹਾੜੇ 'ਤੇ ਲਈਆਂ ਜਾਂ ਕੋਈ ਹੋਰ ਹਿਸਾਬ ਕਿਤਾਬ ਲਾਇਆ, ਜਾਂ ਫਿਰ ਕੋਈ ਮੰਡੀ ਇੱਕ ਬੱਕਰੀ ਲਿਆਂਦੀ, 2 ਲਿਆਂਦੀ, ਕੀ ਸਿਸਟਮ ਸੀ ਸਰ? ਇਹ ਜੀ 2-3 ਬੱਕਰੀਆਂ ਜਾਂਦੀਆਂ ਸੀ ਜੀ ਮੰਡੀਓ, ਮੈਂ ਮੰਡੀਓ ਤੇ ਬਾਕੀ ਇੱਥੋਂ ਲੈ ਲਈਆਂ ਲੋਕਾਂ ਕੋਲ ਉਧਾਰੀਆਂ ਦਿਹਾੜੇ ਤੇ। ਹਾਂਜੀ ਹਾਂਜੀ, ਇਹ ਹਿਸਾਬ ਲੱਗਾ ਹੋਇਆ ਜੀ, ਆਪਣਾ ਵਾਹਵਾ ਗੁਜ਼ਾਰਾ ਹੋਈ ਜਾਂਦਾ। ਮਾਸ਼ਾਅੱਲਾ, ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਬੱਕਰੀਆਂ ਮੈਟ੍ਰਿਕ ਤੋਂ ਬਾਅਦ ਕਰ ਰਹੇ, 8ਵੀਂ ਤੋਂ ਬਾਅਦ ਕਰ ਰਹੇ, ਕਿੰਨੀ ਕੁ ਦੇਰ ਹੋ ਗਈ ਹੈ? ਇਹ ਜੀ ਮੈਟ੍ਰਿਕ ਤੋਂ ਬਾਅਦ ਹੀ ਹੈ, ਮੈਟ੍ਰਿਕ ਸਾਲ 2 ਹੀ ਹੋਏ ਜੀ, 2 ਸਾਲ। ਮਾਸ਼ਾਅੱਲਾ। ਅੱਛਾ, ਤੁਹਾਨੂੰ ਲੱਗਦਾ ਸ਼ੌਕ ਹੈ ਜੀ ਆਪਣਾ? ਠੀਕ ਹੈ ਮਾਸ਼ਾਅੱਲਾ, ਸ਼ੌਕ ਵੀ ਹੈ ਜੀ ਨਾਲ ਇਹਨਾਂ ਦਾ, ਅਤੇ ਕਾਫੀ ਇਹਨਾਂ ਦੇ ਜਾਨਵਰ ਵੀ ਸ਼ਾਇਦ ਅੱਛੇ ਹੋਣਗੇ, ਦਿਖਾਵਾਂਗੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ। ਅਤੇ ਅੱਛਾ ਸਰ, ਇਹ ਬੱਕਰੀਆਂ ਦਾ ਕੰਮ ਤੁਹਾਨੂੰ ਕੀ ਲੱਗਦਾ, ਕਾਫੀ ਅੱਛਾ ਬਿਜ਼ਨਸ ਹੈਗਾ ਵਾ ਰੋਜ਼ੀ ਕਮਾਉਣ ਲਈ? ਹਾਂਜੀ, ਬਹੁਤ ਮੁਨਾਫਾ ਬਹੁਤ ਜੀ ਇਹਦੇ 'ਚ। ਮਾਸ਼ਾਅੱਲਾ ਜੀ, ਮਾਸ਼ਾਅੱਲਾ। ਹੁਣ ਜਿਹੜੀਆਂ ਤੁਹਾਡੇ ਕੋਲ ਤੁਸੀਂ ਮੰਡੀਓ ਬੱਕਰੀਆਂ ਲਈਆਂ ਸੀ, ਹਾਂਜੀ, ਉਹ ਕਿੰਨੀ ਕੁ ਉਮਰ ਦੇ ਵਿੱਚ ਲਈਆਂ ਸੀ? ਉਹ ਛੋਟੇ ਛੋਟੇ ਹੁੰਦੀਆਂ ਲਈਆਂ ਸੀ ਜਾਂ ਫੁੱਲ ਵੱਡੀਆਂ ਬੱਕਰੀਆਂ ਜਵਾਨ ਲਈਆਂ ਸੀ? ਉਹ ਜੀ ਲਈਆਂ ਸੀ ਸੂਣ ਵਾਲੀਆਂ ਬੱਕਰੀਆਂ, ਜਿਹੜੀਆਂ ਸੂਣ ਤੇ ਹੋਣਾ ਜੀ। ਹਾਂਜੀ ਹਾਂਜੀ, ਪੂਰੀਆਂ ਜਿਵੇਂ ਪਹਿਲਾਂ ਹੋ ਗਈ, ਦੂਜੇ ਸੂਣ ਵਾਲੀਆਂ ਜਵਾਨ ਬੱਕਰੀਆਂ। ਹਾਂਜੀ ਠੀਕ ਹੈ ਠੀਕ ਹੈ। ਅੱਛਾ, ਉਹ ਤਾਂ ਤੁਸੀਂ ਮੀਨ ਕਿ ਸ਼ੁਰੂ ਤੇ ਲਈਆਂ ਸੀ 2 ਜਾਂ 3 ਬੱਕਰੀਆਂ ਕਹਿ ਰਹੇ, ਤੁਹਾਡਾ ਕਿੰਨਾ ਕੁ ਪੈਸੇ ਲੱਗ ਗਏ ਸੀ? ਇੱਕ ਜਿਹੜੀ ਤੁਹਾਨੂੰ ਬੱਕਰੀ ਮਿਲੀ ਸੀ ਉਹ ਤੁਹਾਨੂੰ ਕਿੰਨੇ ਕੁ ਦੀ ਮਿਲੀ ਸੀ ਮੰਡੀਓਂ ਸੂਣ ਵਾਲੀ? ਉਹ ਇੱਕ 15-20 ਹਜ਼ਾਰ ਦੇ ਕੇ ਲੈ ਲਈ ਸੀ, ਕਿਉਂਕਿ ਉਹ ਮੀਨ ਕਿ ਲੋ ਕੁਆਲਿਟੀ ਨਹੀਂ। ਠੀਕ ਹੈ ਠੀਕ ਹੈ। ਉਸ ਤੋਂ ਫਿਰ ਆਪਾਂ ਹਾਂਜੀ ਸੈੱਟ ਕੀਤੀਆਂ, ਬਾਅਦ ਸੈੱਟ ਕੇ ਬਾਅਦ ਸੈੱਟ ਕਿੰਜ ਕੀਤੀਆਂ ਜੀ, ਇਹ ਵੀ ਦੱਸੋ। ਬਾਅਦ ਚੋਂ ਜੀ ਚੰਗਾ ਬੱਕਰਾ ਕ੍ਰਾਸ ਕਰਾਇਆ ਜੀ ਉਹਨਾਂ ਦੇ। ਹਾਂਜੀ ਹਾਂਜੀ, ਤੇ ਫਿਰ ਆਪਣੇ ਚੰਗੀਆਂ ਬੱਕਰੀਆਂ ਬਣ ਗਈਆਂ। ਠੀਕ ਹੈ। ਨਹੀਂ ਫਿਰ ਤੁਸੀਂ ਇਹ ਨਾ ਕਹੋ ਕਿ ਤੁਹਾਡੇ ਕੋਲ ਬੀਤਲ ਨੇ, ਪਿਓਰ ਬੀਤਲ ਲੈਣਾ ਹੋਈਆਂ ਫਿਰ, ਮੀਨ ਕਿ ਕੇ ਬੀਤਲ ਵੀ ਹੈਗੀਆਂ ਉਸ ਤੋਂ ਇਲਾਵਾ? ਬੀਤਲ ਵੀ ਹੈਗੀਆਂ, ਮਿਕਸ ਹੈ ਜੀ ਸਾਰੀਆਂ। ਠੀਕ ਹੈ ਠੀਕ ਹੈ, ਮਾਸ਼ਾਅੱਲਾ ਜੀ। ਪਰ ਬੰਦੇ ਕੋ ਇੱਕ ਵਾਰੀ ਬੀਤਲ ਦੇ ਨਾ ਬਣਦੀ ਹੈ, ਬਿਲਕੁਲ ਇਸ ਤਰ੍ਹਾਂ ਹੀ ਹੈ, ਮਹਿੰਗੀ ਬੱਕਰੀ ਤਾਂ ਗਰੀਬ ਆਦਮੀ ਕਿਉਂ ਨਹੀਂ ਲੈ ਜਾਂਦੇ, ਇੱਦਾਂ ਹੀ ਹੈ ਪਿਆਰੇ ਬਾਈ। ਅਤੇ ਚਲੋ ਹੁਣ ਕੋਈ ਤੁਸੀਂ ਆਪਣਾ ਇੱਕ ਪੈਗਾਮ ਤਾਂ ਸਮਝੋ ਜਾਂ ਜੋ ਵੀ ਸਮਝੋ, ਸਾਨੂੰ ਆਪਣੇ ਜਿਹੜੇ ਵੇਖਣ ਵਾਲੇ ਦੋਸਤ ਨੇ ਉਹਨਾਂ ਨੂੰ ਦਿਓ ਕਿ ਅਗਰ ਉਹ ਗੋਟ ਫਾਰਮਿੰਗ ਬੱਕਰੀਆਂ ਦੀ ਫਾਰਮਿੰਗ ਕਰਨਾ ਚਾਹੁੰਦੇ ਨੇ ਤਾਂ ਉਹ ਤੁਹਾਨੂੰ ਕੀ ਲੱਗਦਾ ਉਹਨਾਂ ਨੂੰ ਸ਼ੁਰੂ ਤੋਂ ਕਿੱਦਾਂ ਦੀਆਂ ਬੱਕਰੀਆਂ ਖਰੀਦਣੀਆਂ ਚਾਹੀਦੀਆਂ? ਉਹਨਾਂ ਨੂੰ ਜੀ ਬਸ ਆਪਣੀ ਮਰਜ਼ੀ ਨਾਲ, ਜਿਹੜੀ ਸ਼ੌਕ ਦੇ ਹਿਸਾਬ ਨਾਲ, ਆਪਣੇ ਸ਼ੌਕ ਦੇ ਹਿਸਾਬ ਨਾਲ, ਹਰ ਬੰਦੇ ਦਾ ਆਪਣਾ ਸ਼ੌਕ। ਹਾਂਜੀ, ਤੇ ਲੈਣ ਵੀ ਛੇੜਵਾਂ ਕੋ, ਮੰਡੀ 'ਚ ਵੀ ਲੈਣ, ਪਰ ਕਿਸੇ ਚੰਗੇ ਬੰਦੇ ਨੂੰ ਨਾਲ ਲੈ ਕੇ ਜਾਵਣ, ਸਹੀ ਹੈ, ਫਿਰ ਖਰੀਦ ਕੇ ਲਿਆਵਾਂ। ਬਿਲਕੁਲ ਅੱਛੀ ਗੱਲ ਕੀਤੀ ਹੈ ਪਿਆਰੇ ਬਾਈ ਤੁਸੀਂ, ਤੁਹਾਡਾ ਕਾਫੀ ਐਕਸਪੀਰੀਅੰਸ ਵੀ ਲੱਗ ਰਿਹਾ ਮਾਸ਼ਾਅੱਲਾ, ਕਾਫੀ ਅੱਛੀਆਂ ਗੱਲਾਂ ਤੁਸੀਂ ਕੀਤੀਆਂ। ਚਲੋ ਅੱਲਾਹ ਪਾਕ ਤੁਹਾਨੂੰ ਖੁਸ਼ ਰੱਖੇ, ਅੱਲਾਹ ਤੁਹਾਡੇ ਕੰਮ ਦੇ ਵਿੱਚ ਬਰਕਤ ਪਾਵੇ, ਤੁਹਾਨੂੰ ਕਾਮਯਾਬ ਕਰੇ। ਬਹੁਤ ਸ਼ੁਕਰੀਆ ਪਿਆਰੇ ਬਾਈ, ਅੱਲਾਹ ਖੁਸ਼ ਰੱਖੇ। ਤੋ ਵੀ ਉਮੀਦ ਹੈ ਆਪਕੋ ਇਹ ਵੀਡੀਓ ਕਾਫੀ ਅੱਛੀ ਲੱਗੀ ਹੋਗੀ, ਇਨਫੋਰਮੇਟਿਵ ਵੀ ਲੱਗੀ ਹੋਗੀ, ਕਾਫੀ ਅੱਛੀ ਬਾਤ ਕੀ ਹੈ ਛੋਟੇ ਬਾਈ ਨੇ, ਅੱਲਾਹ ਇਹਨੇ ਖੁਸ਼ ਰੱਖੇ। ਔਰ ਆਪ ਵੀ ਅਗਰ ਸਟੂਡੈਂਟ ਆ ਜਾਂ ਆਪਕੇ ਪਾਸ ਕੋਈ ਸਟੂਡੈਂਟ ਹੈ ਜੋ ਆਪ ਸਮਝੇ ਕਿ ਮੀਨ ਕਿ ਥੋੜ੍ਹਾ ਸਾ ਫਾਈਨੈਂਸ਼ਲੀ ਲੋ ਹੈ, ਤੋ ਇਹਨਾਂ ਨੇ ਜੋ ਤਰੀਕਾ ਬਤਾਇਆ ਆਪ ਉਸਕੋ ਅਡੋਪਟ ਕਰਕੇ ਇੱਕ ਆਪਣਾ ਸੈਟਅਪ ਕ੍ਰੀਏਟ ਕਰ ਸਕਦੇ ਹੈ। ਤੋ